ਹੈਲੋ ਫਰੈਂਡਸ, ਮੈਂ ਸੰਦੀਪ ਸਵਾਗਤ ਕਰਦੀ ਹਾਂ ਆਪਣੇ YouTube ਚੈਨਲ ਪੰਜਾਬੀ ਰਸੋਈ ਵਿੱਚ। ਅੱਜ ਅਸੀਂ ਅਦਰਕ ਤੇ ਲਸਣ ਦਾ ਸੂਪ ਬਣਾਵਾਂਗੇ। ਇਹ ਸੂਪ ਸਰਦੀ, ਖਾਂਸੀ ਤੇ ਜ਼ੁਕਾਮ ਤਿੰਨਾਂ ਚੀਜ਼ਾਂ ਤੋਂ ਰਾਹਤ ਦਿੰਦਾ ਆ। ਜਿਵੇਂ ਹੁਣ ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਦੇ ਵਿੱਚ ਇੱਦਾਂ ਦੀਆਂ ਮੁਸ਼ਕਲਾਂ ਜਿਵੇਂ ਕਦੇ ਜ਼ੁਕਾਮ ਹੋ ਗਿਆ, ਕਦੇ ਸਿਰ ਦਰਦ ਹੋ ਗਿਆ ਜਾਂ ਠੰਡ ਲੱਗਦੀ ਹੈ, ਇਹ ਤੁਸੀਂ ਸੂਪ ਬਣਾ ਕੇ ਪੀ ਸਕਦੇ ਹੋ। ਇਹ ਸੂਪ ਸਿਹਤ ਦੇ ਲਈ ਬਹੁਤ ਹੀ ਵਧੀਆ ਆ। ਇਹ ਸੂਪ ਦੇਖਣ ਦੇ ਵਿੱਚ ਥੋੜਾ ਪਤਲਾ ਲੱਗਦਾ ਆ ਕਿਉਂਕਿ ਮੈਂ ਇਸ ਦੇ ਵਿੱਚ ਕੌਰਨ ਫਲੋਰ ਦਾ ਇਸਤੇਮਾਲ ਨਹੀਂ ਕੀਤਾ, ਪਰ ਜੇ ਤੁਸੀਂ ਇਸ ਨੂੰ ਗਾੜਾ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਤੁਸੀਂ 1 ਚਮਚ ਕੌਰਨ ਫਲੋਰ ਦਾ ਇਸਤੇਮਾਲ ਕਰ ਸਕਦੇ ਹੋ। ਤਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸੂਪ ਬਣਾਉਣ ਲਈ ਪੈਨ ਦੇ ਵਿੱਚ ਥੋੜਾ ਜਿਹਾ ਮੱਖਣ ਪਾਵਾਂਗੇ। ਮੱਖਣ ਪਾ ਕੇ ਨਾਲ ਦੀ ਨਾਲ ਹੀ ਅਸੀਂ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਗਾਜਰਾਂ ਪਾ ਦੇਵਾਂਗੇ। ਮੱਖਣ ਨੂੰ ਬਹੁਤ ਜ਼ਿਆਦਾ ਸੇਕ ਨਹੀਂ ਲਗਾਉਣਾ, ਨਾਲ ਹੀ ਸਬਜ਼ੀਆਂ ਪਾ ਦੇਣੀਆਂ ਨੇ। ਇੱਕ ਹਰਾ ਪਿਆਜ਼ ਲਿਆ ਆ, ਇਸ ਨੂੰ ਵੀ ਪਾ ਦੇਵਾਂਗੇ। 1 ਮਿੰਟ ਤੱਕ ਅਸੀਂ ਦੋਨੋਂ ਚੀਜ਼ਾਂ ਨੂੰ ਭੁੰਨ ਲਵਾਂਗੇ। ਪਿਆਜ਼ ਤੇ ਗਾਜਰ ਨੂੰ ਅਲੱਗ ਤੋਂ ਅਸੀਂ ਇਸ ਲਈ ਭੁੰਨ ਲਏ ਆ ਕਿਉਂਕਿ ਸੂਪ ਦੇ ਵਿੱਚ ਕੋਈ ਵੀ ਸਬਜ਼ੀ ਜੇ ਤੁਸੀਂ ਪਾਉਂਦੇ ਹੋ ਤਾਂ ਉਸ ਵਿੱਚ ਥੋੜ੍ਹੇ ਜਿਹੇ ਕੱਚੇਪਨ ਦਾ ਸਵਾਦ ਰਹਿਣਾ ਚਾਹੀਦਾ ਆ। ਇਸ ਨੂੰ 1 ਮਿੰਟ ਲਈ ਭੁੰਨ ਕੇ ਅਲੱਗ ਤੋਂ ਬਾਹਰ ਕੱਢ ਲਵਾਂਗੇ ਤਾਂ ਕਿ ਇਹ ਜ਼ਿਆਦਾ ਨਰਮ ਨਾ ਹੋਣ, ਕਿਉਂਕਿ ਜੇ ਸੂਪ ਦੇ ਵਿੱਚ ਸਬਜ਼ੀਆਂ ਨਰਮ ਪੈ ਜਾਣ ਤਾਂ ਸੂਪ ਦਾ ਸਵਾਦ ਵਧੀਆ ਨਹੀਂ ਲੱਗਦਾ। ਹਲਕਾ ਜਿਹਾ ਕੱਚਾਪਨ ਹੋਏਗਾ ਤਾਂ ਸਬਜ਼ੀਆਂ ਬਹੁਤ ਵਧੀਆ ਲੱਗਦੀਆਂ ਆ। ਮੈਂ ਅਦਰਕ ਤੇ ਲਸਣ ਦੇ ਸੂਪ ਵਿੱਚ ਸਿਰਫ ਪਿਆਜ਼ ਤੇ ਗਾਜਰ ਦਾ ਹੀ ਇਸਤੇਮਾਲ ਕੀਤਾ ਆ। ਤੁਸੀਂ ਹੋਰ ਵੀ ਕੋਈ ਸਬਜ਼ੀ ਜੋ ਤੁਹਾਡੀ ਪਸੰਦ ਦੀ ਪਾਣੀ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। 1 ਮਿੰਟ ਹੋ ਗਿਆ ਆ, ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਉਸੇ ਪੈਨ ਦੇ ਵਿੱਚ ਥੋੜਾ ਜਿਹਾ ਮੱਖਣ ਪਾਵਾਂਗੇ। ਮੱਖਣ ਦੀ ਜਗ੍ਹਾ ਤੇ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਰਿਫਾਈਨਡ ਵੀ ਪਾਣਾ ਚਾਹੋ ਤਾਂ ਉਹ ਵੀ ਪਾ ਸਕਦੇ ਹੋ। 1 ਵੱਡਾ ਚਮਚ ਲਸਣ ਲਿਆ ਆ ਬਰੀਕ ਕੱਟ ਕੇ। ਲਸਣ ਨੂੰ ਬਰੀਕ ਕੱਟ ਕੇ ਫੇਰ ਹੀ ਪਾਵਾਂਗੇ, ਜ਼ਿਆਦਾ ਮੋਟਾ ਨਹੀਂ ਪਾਵਾਂਗੇ। 1 ਵੱਡਾ ਚਮਚ ਅਦਰਕ ਲਵਾਂਗੇ, ਅਦਰਕ ਨੂੰ ਵੀ ਬਰੀਕ ਕੱਟ ਕੇ ਲਵਾਂਗੇ। ਇਹਨਾਂ ਦੋਵੇਂ ਚੀਜ਼ਾਂ ਨੂੰ 1 ਤੋਂ 1.5 ਮਿੰਟ ਦੇ ਲਈ ਭੁੰਨ ਲਵਾਂਗੇ। ਇੰਨਾ ਕੁ ਭੁੰਨਣਾ ਆ ਕਿ ਇਹਨਾਂ ਦਾ ਰੰਗ ਨਹੀਂ ਬਦਲਣਾ ਚਾਹੀਦਾ, ਸਿਰਫ ਕੱਚਾਪਨ ਨਿਕਲਣਾ ਚਾਹੀਦਾ ਆ। ਗੈਸ ਦੀ ਫਲੇਮ ਨੂੰ ਅਸੀਂ ਘੱਟ ਹੀ ਰੱਖਾਂਗੇ। ਘੱਟ ਆਂਚ ਉੱਤੇ ਹੀ ਅਸੀਂ ਲਸਣ ਤੇ ਅਦਰਕ ਨੂੰ ਭੁੰਨਾਂਗੇ। ਅਦਰਕ ਤੇ ਲਸਣ ਭੁੰਨ ਹੋ ਗਿਆ ਆ। ਹੁਣ ਇਸ ਵਿੱਚ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਪਿਆਜ਼ ਪਾਵਾਂਗੇ। ਚਿੱਟਾ ਪਿਆਜ਼ ਅਸੀਂ ਪਹਿਲਾਂ ਭੁੰਨ ਲਿਆ ਸੀ, ਇਹ ਉਸ ਦੀਆਂ ਹਰੀਆਂ ਭੂੰਕਾਂ ਰਹਿ ਗਈਆਂ ਸੀ, ਇਹ ਹੁਣ ਪਾਵਾਂਗੇ। ਥੋੜਾ ਜਿਹਾ ਹਰਾ ਲਸਣ ਪਾਵਾਂਗੇ। 2 ਗਿਲਾਸ ਅਸੀਂ ਇਸ ਵਿੱਚ ਪਾਣੀ ਪਾਵਾਂਗੇ। 2 ਗਿਲਾਸ ਦਾ ਮਤਲਬ ਹੈ ਕਿ 4 ਕੱਪ ਇਸ ਵਿੱਚ ਪਾਣੀ ਪਾਵਾਂਗੇ। ਅੱਠ ਤੋਂ 10 ਕਾਲੀਆਂ ਮਿਰਚਾਂ ਲਈਆਂ ਆ। ਕਾਲੀਆਂ ਮਿਰਚਾਂ ਨੂੰ ਤਾਜ਼ੀਆਂ ਕੁੱਟ ਕੇ ਹੀ ਪਾਉਣਾ ਆ। ਜਿਹੜਾ ਪਾਊਡਰ ਹੁੰਦਾ ਹੈ ਕਾਲੀਆਂ ਮਿਰਚਾਂ ਦਾ, ਉਸ ਦਾ ਇਸਤੇਮਾਲ ਨਹੀਂ ਕਰਨਾ। ਜੇ ਅਸੀਂ ਪਾਊਡਰ ਪਾਵਾਂਗੇ ਤਾਂ ਸੂਪ ਜਿਹੜਾ ਸਾਡਾ ਆ ਉਹ ਕਾਲਾ ਕਾਲਾ ਲੱਗੇਗਾ, ਦੇਖਣ ਦੇ ਵਿੱਚ ਵਧੀਆ ਨਹੀਂ ਲੱਗਦਾ। ਜੇ ਇਸ ਤਰ੍ਹਾਂ ਦਰਦਰਾ ਕੁੱਟ ਕੇ ਪਾਈਏ ਫਿਰ ਜ਼ਿਆਦਾ ਸਵਾਦ ਲੱਗਦਾ ਆ ਤੇ ਦੇਖਣ ਦੇ ਵਿੱਚ ਵੀ ਵਧੀਆ ਲੱਗਦਾ ਆ। ਹੁਣ ਅਸੀਂ ਇਸ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਥੋੜਾ ਘੱਟ ਹੀ ਪਾਵਾਂਗੇ ਕਿਉਂਕਿ ਮੱਖਣ ਦੇ ਵਿੱਚ ਵੀ ਨਮਕ ਹੁੰਦਾ ਆ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇਸ ਨੂੰ ਹੁਣ ਅਸੀਂ 5 ਤੋਂ 6 ਮਿੰਟ ਦੇ ਲਈ ਢੱਕ ਕੇ ਪੱਕਣ ਦੇਵਾਂਗੇ। 3 ਤੋਂ 4 ਮਿੰਟ ਹੋ ਗਏ ਆ ਸੂਪ ਨੂੰ ਪੱਕਦੇ ਹੋਏ। ਤਾਂ ਹੁਣ ਅਸੀਂ ਇਸ ਵਿੱਚ ਗਾਜਰ ਤੇ ਪਿਆਜ਼ ਜੋ ਭੁੰਨਿਆ ਹੋਇਆ ਸੀ ਉਹ ਇਸ ਵਿੱਚ ਪਾ ਦੇਵਾਂਗੇ। 2 ਮਿੰਟ ਦੇ ਲਈ ਇਸ ਨੂੰ ਹੋਰ ਪਕਾਵਾਂਗੇ। 6-7 ਮਿੰਟ ਦੇ ਲਈ ਅਸੀਂ ਸੂਪ ਨੂੰ ਪਕਾ ਲਿਆ ਆ। ਸੂਪ ਬਣ ਕੇ ਤਿਆਰ ਹੈ। ਮੈਂ ਸੂਪ ਦੇ ਵਿੱਚ ਕੌਰਨ ਫਲੋਰ ਦਾ ਇਸਤੇਮਾਲ ਨਹੀਂ ਕੀਤਾ। ਜੇ ਤੁਸੀਂ ਕਰਨਾ ਚਾਹੋ ਤਾਂ 1 ਚਮਚ ਕੌਰਨ ਫਲੋਰ ਨੂੰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਘੋਲ ਕੇ ਪਾ ਸਕਦੇ ਹੋ। ਕੌਰਨ ਫਲੋਰ ਪਾਉਣ ਤੋਂ ਬਾਅਦ ਤੁਸੀਂ 2 ਤੋਂ 3 ਮਿੰਟ ਤੱਕ ਸੂਪ ਨੂੰ ਹੋਰ ਪਕਾਉਣਾ ਆ। ਫਿਰ ਕੌਰਨ ਫਲੋਰ ਜਿਹੜਾ ਉਹ ਚੰਗੀ ਤਰ੍ਹਾਂ ਪੱਕ ਜਾਏਗਾ। ਗੈਸ ਨੂੰ ਬੰਦ ਕਰ ਦੇਵਾਂਗੇ। ਇੱਕਦਮ ਹੈਲਦੀ ਸੂਪ ਬਣ ਕੇ ਤਿਆਰ ਹੈ। ਇਸ ਸੂਪ ਨੂੰ ਤੁਸੀਂ ਗਰਮ ਗਰਮ ਹੀ ਸਰਵ ਕਰਨਾ ਆ। ਇਹ ਪੀਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦਾ ਆ।
ਸਰਦੀ ਖਾਂਸੀ ਤੇ ਜ਼ੁਕਾਮ ਤੋਂ ਬਚਣ ਲਈ ਤੁਸੀਂ ਇਸ ਸੂਪ ਨੂੰ ਬਣਾ ਕੇ ਹਰ ਮੌਸਮ ਦੇ ਵਿੱਚ ਲੈ ਸਕਦੇ ਹੋ। ਬਹੁਤ ਜ਼ਿਆਦਾ ਇਹ ਫਾਇਦਾ ਕਰਦਾ ਆ, ਹੈਲਦੀ ਵੀ ਹੈ। ਇਸ ਸੂਪ ਨੂੰ ਤੁਸੀਂ ਇਸੇ ਤਰੀਕੇ ਨਾਲ ਬਣਾ ਕੇ ਪੀਓ। ਵੀਡੀਓ ਨੂੰ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਥੈਂਕਸ ਫॉर ਵਾਚਿੰਗ। ਬਾਏ ਬਾਏ।